ਸਰਕਲ ਗਰੁੱਪ ਜੇ ਬਣਾਉਂਗੇ ਉਹਦੇ ਵਿੱਚ ਪੰਜ ਸੂਤਰੀ ਫਾਰਮੂਲੇ ਤੇ ਸਰਕਲ ਗਰੁੱਪ ਮੌਜੂਦ ਹੁੰਦਾ ਹੈ ਰੈਗੂਲਰ ਸੇਲਿੰਗ ਕਰਨੀ ਹੈ ਰੈਗੂਲਰ ਮੀਟਿੰਗ ਕਰਨੀ ਹੈ ਜੇ ਕਿਸੇ ਭੈਣ ਭਾਈ ਨੂੰ ਪੈਸੇ ਲੋੜ ਪਏ ਘਟਾ ਕੇ ਯਾਦ ਕਰਨ ਤੋਂ ਬਾਅਦ ਕੋਈ ਮੈਂ ਵਾਪਸ ਆਉਂਦਾ ਕਿ ਜਦੋਂ ਗਰੁੱਪ ਮੌਜੂਦ ਹੋਊਗਾ ਉਹ ਸਰਕਾਰ ਨੂੰ ਦੱਸਿਆ ਕਿ ਫੰਡ ਦਵਾਉਂਗੇ ਜੋ ਦੱਸਿਆ ਕਿ ਸਰਕਾਰ ਨੂੰ ਸਪੋਰਟ ਦਵਾਉਣਾ ਉਹ ਵਾਪਸ ਜੇ ਕਿ ਤੱਕ ਹੋ ਜਾਣਾ ਇੱਕ ਦੋ ਜਿਹਨਾਂ ਦਾ ਦਿਮਾਗ ਤੱਕ ਪਹੁੰਚਣਾ ਪੈਣਾ ਹੋਊਗਾ ਉਹ ਵੀ ਕਰਨਾ ਕਿ ਮੰਨ ਲਓ ਵੀ ਛੁੱਟ ਸਾਧ ਰਹਿ ਸਾਧ ਦਵਾਰਾ ਕਿ ਤੁਹਾਨੂੰ ਲੱਗਣਾ ਚਾਹੀਦਾ ਕਿ ਦੱਸ ਕੇ ਸੁਣਾ ਲਓ ਉਹ ਵਾਪਸ ਭਾਈ ਇਹ ਲੋਕ ਭਾਈ ਨੂੰ ਸਾਈਨ ਕਰ ਭਾਈ ਇਹ ਤੋਂ ਕੋਲੋ ਤੂੰ ਕੰਮ ਕਰ ਜੇ ਤੁਹਾਨੂੰ ਕੋਈ ਭੈਣ ਭਾਈ ਨੂੰ ਕੰਮ ਨਹੀਂ ਆਉਂਦਾ ਤੁਸੀਂ ਮੈਨੂੰ ਲਿਸਟ ਬਣਾ ਕੇ ਦੋ 40 ਬਹਿਣ ਆ ਤੁਸੀਂ ਆਹ ਕੰਮ ਸਿੱਖਣਾ ਹੈ ਮੈਡਮ ਨੂੰ ਲਿਸਟ ਵਿੱਚ ਤੁਹਾਨੂੰ ਕੰਮ ਸਿਖਾ ਦਿਓ ਠੀਕ ਹੈ ਨਾ ਜੀ ਉਸ ਤੋਂ ਬਾਅਦ ਤੁਸੀਂ ਜਦੋਂ ਮੁੰਡਾ ਮੈਂ ਆਧਾਰ ਕਾਰਡ ਦੋ ਦੋ ਕਾਪੀਆਂ ਦੀ ਕਾਪੀ ਤੁਹਾਡੀ ਬੈਂਕ ਤੋਂ ਉੱਥੇ ਮੈਂ ਕਰੂੰਗੀ ਉਹਦਾ ਸਾਰਾ ਮੈਂ ਆਧਾਰ ਕਾਰਡ ਦਾ ਨੰਬਰ ਸਾਈਨ ਤੇ ਫਿਲ ਕਰਨਾ ਜੋ ਤੁਹਾਡਾ ਮੈਂ ਸਾਈਨ ਨੂੰ ਫਿਲ ਕਰਤਾ ਉਸ ਤੋਂ ਬਾਅਦ ਤੁਸੀਂ ਜੋ ਵੀ ਭਾਰਤ ਸਰਕਾਰ ਦੇ ਕੋਲ ਤੁਸੀਂ ਜੋ ਵੀ ਯਾਦ ਕਰਾਉਣਾ ਤੁਸੀਂ ਜੋੜਨਾ ਚਾਹੁੰਦੇ ਤੁਹਾਨੂੰ ਡੈਕਟ ਬੈਨੀਫਿਟ ਨੂੰ ਪਾਉਂਦਾ ਤਾਲੂ ਵਾਲੀਆ ਮੇਰੇ ਸਾਥੀ ਵਿੱਕੀ ਵਡੇਰਾ ਜੀ ਅੱਜ ਅਸੀਂ ਪਹੁੰਚੇ ਸਾਡੀ ਨਗਰ ਕੌਂਸਲ ਕਮੇਟੀ ਵਿਖੇ ਜਿੱਥੇ ਕਿ ਟਾਊਨ ਹਾਲ ਦੇ ਵਿੱਚ ਇੱਕ ਮੀਟਿੰਗ ਦਾ ਏਜੰਡਾ ਰੱਖਿਆ ਗਿਆ ਵਾ ਆਓ ਜਾਣਦੇ ਹਾਂ ਕਿ ਇਹ ਮੀਟਿੰਗ ਕਿਸ ਪਰਪਸ ਲਈ ਰੱਖੀ ਗਈ ਹੈ ਅਤੇ ਕਿਹੜੇ ਜਿਹੜੇ ਸਫਾਈ ਕਰਮਚਾਰੀਆਂ ਨੇ ਜਿਹੜੇ ਜੀਵਨ ਪੱਧਰ ਨੂੰ ਉੱਚਾ ਕਰਨਾ ਮੇਨ ਏਜੰਡਾ ਸੀ ਆਓ ਜਾਣਦੇ ਹਾਂ ਮੈਂਬਰ ਸਾਹਿਬਾਨਾਂ ਤੋਂ ਪਹਿਲਾਂ ਤਾਂ ਮੈਮ ਵੈਲਕਮ ਸਾਡੇ ਚੈਨਲ 'ਤੇ ਸਾਡੇ ਨਾਲ ਐਗਜ਼ੀਕਿਊਟਿਵ ਆਫੀਸਰ ਸਾਹਿਬ ਬੈਠੇ ਨੇ ਸਰ ਦੇਖਿਆ ਵਾ ਕਿ ਕਮੇਟੀ ਟਾਈਮ ਟੂ ਟਾਈਮ ਇਹੋ ਜਿਹੇ ਉਪਰਾਲੇ ਕਰਦੀ ਰਹਿੰਦੀ ਹੈ ਤਾਂ ਕਿ ਜਿਹੜੇ ਕੱਚੇ ਸਫਾਈ ਕਰਮਚਾਰੀ ਨੇ ਉਹਨਾਂ ਦਾ ਜੀਵਨ ਪੱਧਰ ਉੱਚਾ ਕਰ ਸਕੀਏ ਅੱਜ ਜਿਹੜਾ ਇਹ ਮੀਟਿੰਗ ਰੱਖੀ ਹੈ ਤੁਸੀਂ ਇਹਦਾ ਮੇਨ ਏਜੰਡਾ ਕੀ ਹੈ ਸਰ ਇਹ ਜਿਹੜੀ ਮੀਟਿੰਗ ਅੱਜ ਟਾਊਨ ਹਾਲ ਦੇ ਵਿੱਚ ਰੱਖੀ ਗਈ ਹੈ ਇਹਦੇ ਵਿੱਚ ਮੇਨ ਜਿਹੜਾ ਸਾਡਾ ਹੈਗਾ ਸਾਡਾ ਕਨਸੈਪਟ ਹੈ ਪੰਜਾਬ ਸਟੇਟ ਅਰਬਨ ਲਾਈਵਲੀਹੁੱਡ ਮਿਸ਼ਨ ਦੇ ਅਧੀਨ ਸਵੈ ਰੋਜ਼ਗਾਰ ਸਕੀਮ ਨਗਰ ਕੌਂਸਲ ਵੱਲੋਂ ਜਿਹੜੀ ਅਪਣਾਓ ਉਹਦੇ ਅਧੀਨ ਅੱਜ ਸੈਮੀਨਾਰ ਰੱਖਿਆ ਗਿਆ ਸੀ ਇਹਦੇ ਵਿੱਚ ਜਿਹੜੇ ਕੱਚੇ ਸਫਾਈ ਸੇਵਕ ਹੈ ਜਿਨ੍ਹਾਂ ਦੀ ਸੈਲਰੀ ਕਾਫੀ ਲੈਸ ਹੁੰਦੀ ਹੈ ਪੱਕੇ ਦੇ ਨਾਲੋਂ ਉਹਦੇ ਨਾਲ ਕਿ ਮਤਲਬ ਉਹਨਾਂ ਦਾ ਘਰ ਦਾ ਗੁਜ਼ਾਰਾ ਜਿਹੜਾ ਹੈਗਾ ਉਹ ਆਪਣਾ ਜਿਹੜੀ ਉਹਨਾਂ ਦੀ ਆਪਣੀ ਰਹਿਣ ਸਹਿਣ ਹੈ ਉਹ ਪ੍ਰੋਪਰ ਢੰਗ ਨਾਲ ਜਿਹੜਾ ਉਹ ਬਤੀਤ ਨਹੀਂ ਹੋ ਸਕਦਾ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਅੱਜ ਜਾਣਕਾਰੀ ਦਿੱਤੀ ਹੈ ਵੀ ਕਿਸ ਤਰ੍ਹਾਂ ਉਹ ਆਪ ਖੁਦ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਕੁਛ ਆਪਣਾ ਫ੍ਰੀ ਨੇ ਘਰੇ ਬੱਚੇ ਅਡਲਟ ਨੇ ਉਹ ਕੁਛ ਕਿੱਤਾ ਕਰ ਸਕਦੇ ਨੇ ਉਹ ਕਿੱਤਾ ਜਿਹੜਾ ਅਪਣਾਉਣ ਵਾਸਤੇ ਉਹਨਾਂ ਨੂੰ ਜਿਹੜਾ ਹੈਗਾ ਅੱਜ ਸਕੀਮ ਜਿਹੜੀ ਹੈਗੀ ਅਸੀਂ ਦੱਸੀਏ ਵੀ ਕਿਸ ਤਰ੍ਹਾਂ ਉਹ ਬੰਦੇ ਆਪਣੇ ਸੈਲਫ ਹੈਲਪ ਗਰੁੱਪ ਤਿਆਰ ਕਰ ਸਕਦੇ ਨੇ ਸੈਲਫ ਹੈਲਪ ਗਰੁੱਪ ਦੇ ਵਿੱਚ ਉਹ ਕਿੰਨਾ ਉਹਨਾਂ ਨੂੰ ਸਰਕਾਰ ਕਿੱਦਾਂ ਉਹਨਾਂ ਦੀ ਮਦਦ ਕਰ ਸਕਦੀ ਹੈ ਜਦ ਇੱਕ ਸੈਲਫ ਹੈਲਪ ਗਰੁੱਪ ਤਿਆਰ ਹੋ ਜਾਂਦਾ ਫਿਰ ਜਿਹੜੇ ਹੈਗੇ ਬੈਂਕ ਵੀ ਉਹਨਾਂ ਵੱਲ ਜਿਹੜੇ ਹੈਗੇ ਪ੍ਰੇਰਿਤ ਹੁੰਦੇ ਆ ਆਮ ਜਿਹੜੇ ਸਾਡੇ ਆਪਣੇ ਸਫਾਈ ਸੇਵਕ ਨੇ ਕੱਚੇ ਜਾਂ ਇਹਨਾਂ ਦੇ ਬੱਚੇ ਨੇ ਇਹ ਆਪਣੇ ਰੁਜ਼ਗਾਰ ਤੋੜਨ ਵਾਸਤੇ ਲੋਨ ਲੈ ਲੈਂਦੇ ਨੇ ਬੈਂਕਾਂ ਤੋਂ ਸਿੰਪਲ ਵੇਅ ਦੇ ਨਾਲ ਜਿਹਦੇ ਵਿੱਚ ਇਹਨਾਂ ਤੋਂ ਲੋਨ ਜਿਹੜਾ ਹੈਗਾ ਤਰਦਾ ਨਹੀਂ ਫਿਰ ਇਹ ਸਿਬਲ ਇਹਨਾਂ ਦਾ ਖਰਾਬ ਹੋ ਜਾਂਦਾ ਨੈਕਸਟ ਆਉਣ ਵਾਲੇ ਲਾਈਫ ਟਾਈਮ ਦੇ ਵਿੱਚ ਇਹਨਾਂ ਦਾ ਜਿਹੜਾ ਸਿਸਟਮ ਉਹ ਸਾਰਾ ਖਤਮ ਹੋ ਜਾਂਦਾ ਕਿਉਂ ਕੋਈ ਚੀਜ਼ ਜਿੱਦਾਂ ਹੁੰਦੀ ਹੈ ਕਿ ਲੋਨ 'ਤੇ ਡਿਪੈਂਡ ਹੁੰਦੀ ਹੈ ਕਿਸੇ ਨੇ ਆਪਣਾ ਜੋ ਰੁਜ਼ਗਾਰ ਚਲਾਉਣਾ ਲੋਨ ਨਾਲ ਚਲਾਉਣਾ ਇੱਕ ਬਸ ਸੋਫਟਵੇਅ ਹੈ ਜਿਹੜਾ ਸਰਕਾਰ ਵੱਲੋਂ ਜਿਹੜਾ ਮਨਸ਼ੂਰ ਉਹਦਾ ਵੇਅ ਹੈ ਜਿਹਦੇ ਵਿੱਚ ਇਹ ਆਪਣਾ ਪਹਿਲਾਂ ਕਿੱਤਾ ਚੁਣਦੇ ਨੇ ਕਿੱਤਾ ਚੁਣਨ ਤੋਂ ਬਾਅਦ ਫਿਰ ਇਹਨਾਂ ਨੂੰ ਜਿਹੜੀ ਆਪਣਾ ਜੋ ਬੈਂਕਾਂ ਨੇ ਉਹ ਲੋਨ ਪ੍ਰੋਵਾਈਡ ਕਰਾਉਂਦੀਆਂ ਨੇ ਇਹਨਾਂ ਦੀ ਹੈਲਪ ਵਾਸਤੇ ਜਦ ਵੀ ਇਹਨਾਂ ਦਾ ਵਧੀਆ ਕਿੱਤਾ ਚੱਲ ਪੈਂਦਾ ਹੈ ਇਹ ਐਡਰੈਸ ਦਿਖਾਉਂਦੇ ਨੇ ਆਪਣੇ ਸਾਡੇ ਗਰੁੱਪ ਤਾਂ ਬੈਂਕਾਂ ਇਹਨਾਂ ਨੂੰ ਜਿਹੜਾ ਹੈਗਾ ਰਿਬੇਟ ਵੀ ਦਿੰਦੀਆਂ ਨੇ ਸਬਸਿਡੀ ਵੀ ਦਿੰਦੀਆਂ ਨੇ ਇਹ ਸਾਰਾ ਕੁਝ ਜੋ ਪ੍ਰੋਵੀਜ਼ਨ ਅੱਜ ਜਿਹੜਾ ਸਾਡਾ ਮੁੱਖ ਮੁੱਦਾ ਸੀਗਾ ਆਪਣੇ ਜਿਹੜੇ ਸਾਡੇ ਸਫਾਈ ਸੇਵਕ ਹੈ ਇਹਨਾਂ ਦਾ ਜੀਵਨ ਪੱਧਰ ਆਪਣਾ ਉੱਚਾ ਕਰਨ ਵਾਸਤੇ ਜਿਹੜਾ ਇਹ ਸਾਰਾ ਪ੍ਰੋਗਰਾਮ ਲਿਖਿਆ ਗਿਆ ਸੀਗਾ ਇਹਦੀ ਜਾਣਕਾਰੀ ਜਿਹੜੀ ਆਪਣਾ ਜੀਟੀ ਜੀ ਨੇ ਵੀ ਆਪਣਾ ਜਿਹੜੇ ਸਾਡੇ ਇੱਥੇ ਕੋਆਰਡੀਨੇਟਰ ਨੇ ਉਹਨਾਂ ਨੇ ਸਾਰੇ ਸਫਾਈ ਸੇਵਕਾਂ ਨੂੰ ਦਿੱਤੀ ਆ ਅਤੇ ਅਸੀਂ ਇਹੀ ਅਪੀਲ ਕਰਦੇ ਕਿ ਮਤਲਬ ਜਿਹਨੂੰ ਵੀ ਲੋੜ ਹੈ ਜਾਂ ਮਤਲਬ ਸਹੀ ਵੇਅ ਦੇ ਨਾਲ ਸਰਕਾਰੀ ਢੰਗ ਦੇ ਨਾਲ ਜਿਹੜਾ ਹੈਗਾ ਉਹ ਆਪਣਾ ਕਿੱਤਾ ਉਹ ਦੱਸੇ ਅਸੀਂ ਉਹਨੂੰ ਟ੍ਰੇਨਿੰਗ ਵੀ ਦਵਾਵਾਂਗੇ ਫ੍ਰੀ ਆਫ ਕੋਸਟ ਔਰ ਜਿਹੜਾ ਹੈਗਾ ਅਗਲੇ ਪਾਸੇ ਆਪਣਾ ਉਹਨਾਂ ਨੂੰ ਉਹਨਾਂ ਦੀ ਹੈਲਪ ਜਿਹੜੀ ਆ ਥਰੂ ਫੰਡਸ ਜਿਹੜੀ ਹੈਗੀ ਆ ਬੈਂਕਾਂ ਤੋਂ ਉਹ ਦਵਾਉਣ 'ਚ ਮਦਦ ਕਰਨ ਥੈਂਕ ਯੂ ਸਰ ਸਾਡੇ ਨਾਲ ਮੈਮ ਵੀ ਨੇ ਮੈਮ ਦੇਖਿਆ ਅੱਜ ਕੋਈ ਐਪ ਵੀ ਲਾਂਚ ਕੀਤੀ ਗਈ ਹੈ ਕਿ ਜਿਹਦੇ ਨਾਲ ਇਹ ਚੀਜ਼ਾਂ ਨੂੰ ਜਿਹੜੀਆਂ ਲਾਭਪਾਤਰੀ ਸਕੀਮ ਨੇ ਜਾਂ ਜਿਵੇਂ ਸਰ ਨੇ ਕਿਹਾ ਕਿ ਇਹਨਾਂ ਦਾ ਜੀਵਨ ਪੱਧਰ ਹੈ ਜਿਹੜਾ ਉੱਚਾ ਚੱਕਣ ਦੇ ਲਈ ਕਿਸੇ ਵੀ ਟਾਈਪ ਦਾ ਜਿਹੜਾ ਕਿੱਤਾ ਹੈ ਉਹਦੇ ਨਾਲ ਇਹ ਜੁੜ ਸਕਦੇ ਨੇ ਅਤੇ ਗੌਰਮੈਂਟ ਹੋ ਗਈ ਬੈਂਕਸ ਹੋ ਗਿਆ ਉਹ ਇਹਨਾਂ ਨੂੰ ਅਸਿਸਟ ਕਰਨਗੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਅਸੀਂ ਅੱਜ ਜਿਹੜੇ ਸਵਾਈ ਸੇਵਕ ਇਕੱਠੇ ਕੀਤੇ ਸੀ ਦੋ ਮੰਤਵ ਲਈ ਕੀਤੇ ਸੀ ਇੱਕ ਤਾਂ ਇਹਨਾਂ ਨੂੰ ਸਕੀਮਾਂ ਜਿਹੜੀਆਂ ਉਹਦੇ ਬਾਰੇ ਅਵੇਅਰ ਕਰਨ ਦੇ ਲਈ ਸੈਕਿੰਡਲੀ ਹੈਗਾ ਕਿ ਜਿਹੜਾ ਆਪਾਂ ਸਵੱਛ ਸਰਵੇਖਣ ਚੱਲ ਰਿਹਾ ਸਾਰੇ ਸ਼ਹਿਰਾਂ ਦੇ ਵਿੱਚ ਸ਼ੁਰੂ ਹੋ ਜਾਂਦਾ 4 ਜਨਵਰੀ ਤੋਂ ਹੁਣ 4 ਜਨਵਰੀ 2021 ਤੋਂ ਆਪਣੇ ਸ਼ਹਿਰ ਦੇ ਵਿੱਚ ਵੀ ਸਵੱਛ ਸਰਵੇਖਣ ਆ ਜਿਹੜਾ ਸ਼ੁਰੂ ਹੋ ਰਿਹਾ ਉਹਦੇ ਵਿੱਚ ਆਪਾਂ ਇੱਕ ਸਿਟੀਜ਼ਨ ਫੀਡਬੈਕ ਦੇਣੀ ਹੁੰਦੀ ਹੈ ਕਿ ਤੁਸੀਂ ਆਪਣੇ ਸ਼ਹਿਰ ਨੂੰ ਸਫਾਈ ਪੱਖੋਂ ਕਿੰਨੇ ਨੰਬਰ ਦਿਓਗੇ ਉਹ ਪਲੇ ਸਟੋਰ ਦੇ ਵਿੱਚ ਸਵੱਛਤਾ ਮਊਆ ਐਪ ਆ ਜਿਹੜੀ ਤੁਸੀਂ ਇੰਸਟਾਲ ਕਰਕੇ ਉਹ 'ਤੇ ਆਪਣੇ ਜਿਹੜੀ ਫੀਡਬੈਕ ਆ ਦੇ ਸਕਦੇ ਹੋ ਤਾਂ ਕਿ ਵੱਧ ਤੋਂ ਵੱਧ ਖੰਨੇ ਨੂੰ ਰੈਂਕਿੰਗ ਮਿਲ ਸਕੇ ਅਤੇ ਆਪਣਾ ਜਿਹੜਾ ਸਵੱਛ ਸਰਵੇਖਣ 'ਚ ਨੰਬਰ ਆ ਜਿਹੜਾ ਉੱਪਰ ਆ ਸਕੇ
थैंक यू मैम। मैम ने बहुत वधिया गल कही कि जी प्ले स्टोर तो आप ऐप डाउनलोड कर सकते हैं, अपने शहर का जी रेपूटेशन है पॉजिटिव होंगी है। साढ़े जेठी जी भी ने जी प्लीज़ आओ, असं देखा वे कि तुम भी चीज़ों काफ़ी कोऑर्डिनेट करते रहने हो। हूँ जिम्मे जी अज का यह उपराला किया जिम्मे सर ने दसिया मैम ने दसिया, थोड़े हिसाब न जोड़े कच्चे सफाई कर्मचारी ने उन्हों की लाइफ के किमें थोड़ी जी बूस्ट मिलेगा? यस सर, तुम सवाल सर अच्छा किया। मैं थोड़ा दसना चाहना कि जो सैल्फ हैल्प ग्रुप बनते हैं भारत सरकार और पंजाब सरकार की सांझी योजना है, ये सेंटर का 70% हिस्सा होंगे, स्टेट का 30% हिस्सा होंगे। तो मैं खन्ने में 81 सैल्फ हैल्प ग्रुप बना चुके हैं। तो मैं कोशिश यही है कि मेरी जो कच्चे अपने भैन भरा सफाई कर्मचारी ने बेचारे जो सर्दी गर्मी नहीं देख रहे काम शहर में साफ करने लगे होंगे, कि इन्हों की सेवा की जाए सरकार को, इन्हों कि आप हैल्प दवाईए। इस कड़ी के अधीन स्वच्छ भारत SB टीम के नाल मेरी मीटिंग से इन्होंने मैंने कहा कि जेड़े अपने है इन्होंने मुलाजमान स्कीम बारे दसा जाए। इसे तहत अच्छे इन्होंने जानकारी दी गई कि जेडे परिवार की इनकम 3 लाख रुपये तो नीचे है वो सैल्फ हैल्प ग्रुप बना के अपने पैरों पर खड़े हो सकते हैं। आने वाले टाइम के जो मुख्यमंत्री कैप्टन अमरिंदर सिंह ने घर घर रोजगार योजना और प्रधानमंत्री नरेंद्र मोदी ने आत्मनिर्भर भारत बनाया उन्होंने मैं लागू करने पूरी तरह वचनबद्ध है। जिन्हें भी लोग आह वीडियो देख रहे हो वो इन शेयर करो, दसो कि नगर कौंसल दफ्तर में स्वयं रोजगार योजना चलती है। DNULM स्कीम है, यदा फुल नेम है DNDL अंतोदय योजना नैशनल अर्बन लिवलीहुड मिशन। भी कि थोड़ा जानकारी होर दिना चाहना कि जेड़े भाई भैन भरा रेहड़ी फड़ी लैंदे उन्होंने 10,000 रुपये का लोन हो रहा है। जो 10,000 का लोन हो रहा है ये नगर कौंसल अपना आधार कार्ड लैके आओ, एक दूसरे जेड़े बैंक अकाउंट है वो पासबुक नाल लैके आओ, एक अपना मोबाइल जो तुम यूज़ करते जी तो OTP आता है। नगर कौंसल वालों लैटर ऑफ रिकमेंडेशन कढ़ी जाऊगी और साडे सारे बैंकों का मीटिंग चल रही है। हुण खन्ने शहर की बदकिस्मती है कि उसी प्राइवेट लोन लेते हुए हैं, जिस भी इंसान का प्राइवेट लोन सिंबल डाउन है उन्होंने लोन नहीं हो सकता। मैं थोड़ा सारों ने एक बार फिर कहना, तुम वोट पा के पंजाब सरकार चुनते हो भारत सरकार चुनते हो, तुम राइट टू वोट करते हो, तो सरकार की स्कीम थोड़ू पता होनी चाहिए, पर अपने लोगों में अवेयरनैस की कमी है। मैं थोड़ू फिर कहना चाहता कि प्राइवेट लोन तुम ना लो। थैंक यू जेडी साहब। सारी जिम्मे मैंबर साहबाना की गल यह है कि जोड़ा सफाई कर्मचारी ने खास करके कच्चे कि उन्हों का जीवन पद्धर भी उच्चा कर सके, जो सरकार दी लाभपात्री स्कीम ने उन्हों तो भी आपू जाणू करा सके कि अपनी लाइफ के थोड़े जे अगे बढ़ सकन। मैं हरप्रीत आलूवालिया, मेरे साथी विक्की वडेरा जी, थैंक यू वेरी मच।